ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਪਿਛਲੀ ਅਕਾਲੀ ਬੀਜੇਪੀ ਸਰਕਾਰ ਖਾਸ ਕਰ ਬਾਦਲ ਪਰਿਵਾਰ ਤੇ ਵੱਡਾ ਹਮਲਾ ਬੋਲਿਆ। ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਸਿੱਧੂ ਨੇ ਕਿਹਾ ਕਿ ਸਰਕਾਰ ਦੀ ਆਮਦਨ ਬਾਦਲਾਂ ਦੀ ਆਮਦਨ ਬਣ ਗਈ ਸੀ। ਜਿਹੜਾ ਵੀ ਪੈਸਾ ਪੰਜਾਬ ਦੇ ਵਿਕਾਸ ਲਈ ਆਇਆ ਉਹ ਬਾਦਲਾਂ ਨੇ ਆਪਣੇ ਲਈ ਵਰਤ ਲਿਆ। ਸਿੱਧੂ ਨੇ ਕਿਹਾ ਕਿ ਸੂਬੇ ਨੂੰ 200 ਕਰੋੜ ਰੁਪਏ ਸਮਾਰਟ ਸਿਟੀ ਲੁਧਿਆਣਾ ਲਈ ਆਏ ਸਨ। ਉਹਨਾਂ ਕਿਹਾ ਕਿ ਅੰਮ੍ਰਿਤ ਯੋਜਨਾ ਵਿੱਚ ਵੀ 476 ਕਰੋੜ ਆਪਣੀ ਮਰਜ਼ੀ ਨਾਲ ਕਿਤੇ ਹੋਰ ਹੀ ਖਰਚ ਕਰਦੇ ਗਏ। ਲੁਧਿਆਣੇ ਦੇ ਵਾਸਤੇ 200 ਕਰੋੜ ਰੁਪਈਆ ਹੈ ਜੀ। ਸਟੇਟ ਦਾ ਸ਼ੇਅਰ ਉਹ 50-50 ਤੇ ਹੁੰਦਾ, ਸਟੇਟ ਦਾ ਸ਼ੇਅਰ ਉਹਦੇ 'ਚ 200 ਕਰੋੜ ਰੁਪਈਆ ਪੈਣਾ ਸੀ। ਇਹਨਾਂ ਨੇ 32 ਕਰੋੜ ਰੁਪਈਆ ਪਾਇਆ ਤੇ ਬਾਕੀ 162 ਕਰੋੜ ਰੁਪਈਆ ਉਵੇਂ ਦਾ ਉਵੇਂ ਹੀ ਖੜਾ। 368 ਕਰੋੜ ਰੁਪਈਆ ਇਹਨਾਂ ਨੇ ਉਸ ਖਾਤੇ 'ਚ ਜਮ੍ਹਾਂ ਨਹੀਂ ਕੀਤਾ। ਉਸ ਤੋਂ ਬਾਅਦ ਆਇਆ ਜੀ ਅੰਮ੍ਰਿਤ ਦਾ ਪੈਸਾ 80 ਕਰੋੜ, 34 ਕਰੋੜ ਕਿ ਮੈਂ ਤਾਂ ਇੱਕ ਸਾਲ ਦੀ ਗੱਲ ਕਰ ਰਿਹਾ, 114 ਕਰੋੜ ਰੁਪਈਏ। ਇਹ ਟੋਟਲ ਹੋਏ ਜੀ 476 ਕਰੋੜ ਰੁਪਈਏ, ਜਿਹੜੇ ਇੱਕ ਹੈੱਡ ਦੇ ਵਿੱਚ ਪੈਣੇ ਚਾਹੀਦੇ ਸੀ, ਚੁੱਕੇ ਦੋਹਾਂ ਨੇ ਆ ਹੋ ਗਏ।